ਮੈਂ ਕੀ ਕਰਨੀ ਗਊ ਮਾਤਾ ਜਾ ਸੇਵਾ ਕਰ ਸੇਵਾ ਨਹੀਂ ਜਾਣੀ ਇੱਥੇ ਐਨ ਕਰ ਉਹ ਨਾ ਬੋਲਿਆ ਪਹਿਲਾਂ ਕਿਹੜਾ ਤੇ ਕਰ ਸੇਵਾ ਨੂੰ ਭੇਜੀ ਠੀਕ ਆ ਸਾਰੀ ਖਾਈ ਹੋਵੇ ਕੌਣ ਤੋਂ ਬਣਾ ਛੇ ਤੋਰੀਆਂ ਪੁੱਤ ਆ ਇੱਕ ਮਿੰਟ ਪੁੱਤ ਬੰਦ ਇਹਨੂੰ ਯਾਰ ਗਾਂ ਖੋਲ ਕੇ ਮੈਂ ਪਾਣੀ ਬਾਅਦ ਚੋਂ ਪਿਲਾਈ ਯਾਰ ਪਾਣੀ ਸਿੱਧੀ ਲੈ ਗਿਆ ਬਰਾਂਡੇ ਸਿੱਧੀ ਬਰਾੜੇ ਦੀ ਤੋਰੀ ਬਾਹਰ ਲੈ ਜਾ ਬਾਹਰ ਠੱਕਣੀ ਬੜੀ ਕਿੱਥੇ ਕੋਲ ਹਟ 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 ਹੱਕੀ ਹੱਕੀ ਲਿਆ ਮੋੜ ਕੇ ਆਪ ਨਾ ਮੋਰੇ ਹੋ ਬੂਥੀ ਕਰ ਉਹਦੀ ਮੋਰੇ ਐਨ ਮੋੜ चल रहा वो क्या जानता है उधर उसको